ਹੈਲੋ ਦੋਸਤੋ, ਵੈਲਕਮ ਟੂ ਮਾਈ ਚੈਨਲ। तो ਅੱਜ ਆਪਾਂ ਬਣਾਵਾਂਗੇ ਦੇਸੀ ਚਿਕਨ ਮਸਾਲਾ। ਇਸ ਨੂੰ ਤੁਸੀਂ ਆਪਣੇ ਡਿਨਰ ਵਿੱਚ ਸ਼ਾਮਲ ਕਰ ਸਕਦੇ ਹੋ ਤੇ ਇਸ ਨੂੰ ਬਣਾਉਣ ਵਿੱਚ ਥੋੜੀ ਮਿਹਨਤ ਤਾਂ ਲੱਗਦੀ ਆ, ਪਰ ਇਸ ਨੂੰ ਖਾਣ ਤੋਂ ਬਾਅਦ ਤੁਸੀਂ ਇਸ ਨੂੰ ਦੁਬਾਰਾ ਖਾਣਾ ਪਸੰਦ ਕਰੋਗੇ। ਤਾਂ ਫਿਰ ਇਸ ਨੂੰ ਇੱਕ ਵਾਰ ਤਾਂ ਬਣਾਉਣਾ ਜ਼ਰੂਰ ਬਣਦਾ ਗਾ। ਹੁਣ ਇੱਕ ਪੈਨ ਵਿੱਚ ਕਰੀਬ 3 ਤੋਂ 4 ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰਾਂਗੇ। ਜਦੋਂ ਤੇਲ ਗਰਮ ਹੋ ਜਾਵੇ ਫਿਰ ਇਸ ਵਿੱਚ ਜੀਰਾ, ਸਾਬਤ ਧਨੀਆ ਤੇ ਕਾਲੀ ਮਿਰਚ ਦੇ ਬੀਜ ਸ਼ਾਮਲ ਕਰਾਂਗੇ। ਜਦੋਂ ਜੀਰਾ ਤੇ ਧਨੀਆ ਤੜਕਣ ਲੱਗ ਜਾਵੇ ਫਿਰ ਇਸ ਵਿੱਚ ਬਰੀਕ ਕੱਟਿਆ ਹੋਇਆ ਲਸਣ, ਅਦਰਕ ਤੇ ਹਰੀ ਮਿਰਚ ਪਾਵਾਂਗੇ ਤੇ ਇਸ ਨੂੰ ਕਰੀਬ 1 ਮਿੰਟ ਤੱਕ ਪਕਾਵਾਂਗੇ। ਜਦੋਂ ਲਸਣ, ਅਦਰਕ ਤੇ ਹਰੀ ਮਿਰਚ ਭੁੰਨ ਜਾਵੇ ਫਿਰ ਇਸ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਇਸ ਨੂੰ ਉਨਾ ਟਾਈਮ ਪਕਾਉਣਾ ਗਾ ਜਦੋਂ ਤੱਕ ਕਿ ਪਿਆਜ਼ ਹਲਕੇ ਭੂਰੇ ਰੰਗ ਦੇ ਨਹੀਂ ਹੋ ਜਾਂਦੇ। ਜਦੋਂ ਪਿਆਜ਼ ਭੁੰਨ ਜਾਵੇ ਤਾਂ ਫਿਰ ਇਸ ਦੇ ਵਿੱਚ ਚਿਕਨ ਸ਼ਾਮਲ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਸ ਦੇ ਨਾਲ ਹੀ 1 ਚਮਚ ਅਦਰਕ ਤੇ ਲਸਣ ਦਾ ਪੇਸਟ ਸ਼ਾਮਲ ਕਰਾਂਗੇ ਤੇ ਇਸ ਨੂੰ ਪਕਾਉਂਦੇ ਰਹਾਂਗੇ। ਕਰੀਬ 5 ਸੇ 7 ਮਿੰਟ ਬਾਅਦ ਪਕਾਉਂਦੇ ਹੋਏ ਦੇਖਾਂਗੇ ਕਿ ਆਪਣਾ ਜਿਹੜਾ ਚਿਕਨ ਆ ਉਹ ਰੰਗ ਚੇਂਜ ਕਰ ਗਿਆ ਹੈ। ਤੇ ਹੁਣ ਇਸ ਦੇ ਵਿੱਚ 1 ਚਮਚ ਲਾਲ ਮਿਰਚ ਤੇ 1 ਚਮਚ ਹਲਦੀ ਤੇ ਇਸ ਦੇ ਨਾਲ ਸਵਾਦ ਅਨੁਸਾਰ ਨਮਕ ਸ਼ਾਮਲ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚਿਕਨ ਨੂੰ ਚੰਗੀ ਤਰ੍ਹਾਂ ਪਕਾਉਣ ਦੇ ਲਈ ਇਸ ਦੇ ਵਿੱਚ 1 ਕੱਪ ਪਾਣੀ ਸ਼ਾਮਲ ਕਰਾਂਗੇ ਤੇ ਇਸ ਨੂੰ ਕਵਰ ਕਰਕੇ ਕਰੀਬ 15 ਤੋਂ 20 ਮਿੰਟ ਤੱਕ ਪਕਾਉਂਦੇ ਰਹਾਂਗੇ ਤੇ ਵਿੱਚ ਵਿੱਚ ਦੀ ਦੇਖਦੇ ਰਹਾਂਗੇ। ਇੱਥੇ ਮੈਨੂੰ ਚਿਕਨ ਪਕਾਉਂਦੇ ਹੋਏ ਕਰੀਬ 10 ਮਿੰਟ ਹੋ ਚੁੱਕੇ ਨੇ ਤੇ ਆਪਾਂ ਦੇਖਾਂਗੇ ਕਿ ਜਿਹੜਾ ਚਿਕਨ ਆ ਉਹ 50% ਪੱਕ ਚੁੱਕਿਆ ਹੈਗਾ। ਤੇ ਹੁਣ ਇਸ ਦੇ ਵਿੱਚ ਆਪਾਂ 1 ਚਮਚ ਚਿਕਨ ਮਸਾਲਾ ਐਡ ਕਰ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਸ ਨੂੰ ਕਰੀਬ ਹੋਰ ਆਪਾਂ 10 ਤੋਂ 12 ਮਿੰਟਾਂ ਤੱਕ ਪਕਾਵਾਂਗੇ ਤੇ ਇਸ ਨੂੰ ਢੱਕ ਦੇਵਾਂਗੇ। ਦਸ ਮਿੰਟ ਬਾਅਦ ਦੇਖਾਂਗੇ ਕਿ ਜਿਹੜਾ ਚਿਕਨ ਆਪਣਾ ਉਹ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਹਰਾ ਧਨੀਆ ਐਡ ਕਰ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਤੁਸੀਂ ਇਸ ਨੂੰ ਰੋਟੀ ਜਾਂ ਪਰਾਠੇ ਦੇ ਨਾਲ ਖਾ ਸਕਦੇ ਹੋ। ਵੀਡੀਓ ਨੂੰ ਵੇਖਣ ਦੇ ਲਈ ਧੰਨਵਾਦ।